हाँ जी, सत श्रीकाल बच्चों सारे नूं। तो तुहाडे लई बहुत ही इंपॉर्टेंट सीरीज आपां स्टार्ट कीती हुई है सुपर डुपर, जिहदी बच्चों अज क्लास नंबर 28 स्टार्ट करन जा रहे हैं। ते कल दे एग्जाम तो बाद ये तुहानूं फिर क्लियर हो गया होगा, दोस्तां मित्रां तो सुनन नूं मिल गया होगा भी ये सीरीज की तुहाडे लाइफ दे विच किन्नी इंपॉर्टेंस रखती है। हजे तक आपां पिछे 26 क्लासां लाईआं, वैसे तो 27 क्लासां हो गईआं, बट एक बच्चे का विद स्क्रीनशॉट एडा जबरदस्त रिव्यू है कि किन्नी बच्चे ने मेहनत की है। वो कहते सर जी डायरैक्ट 26 क्लासा के 14 क्वेश्चन जमा डिटो भी थोड़ी तो आवाज ही कहते एग्जामीनेशन हॉल के गूंजन लग गई सी भी स्वाद आ गया। बहुत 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 वड्डा कॉम्प्लीमेंट होंगे बच्चों। नाले क्यों गल भी हवा हवाई वाली गल नहीं है, कोई फेक गल नहीं आप कर रहे, सारी सीरीज थोड़े अखा सामने पई है, तुम पिछे जाके सारे क्वेश्चन ला के देख सकते हो। जिम्मे दो चार क्वेश्चन मेरे मुझबानी याद आ गए, फॉर एग्जाम्पल आप पिछली क्लास से आप 10वां क्वेश्चन करके आए हैं LPG वाला, जो अपनी क्लास बेसमेंट एंट्री मारी सी उदो उसने LPG का क्वेश्चन करवा रहा है कि भाई LPG कादी बनी हुई है। एक मैंने स्क्रीनशॉट बच्चे ने पूरी क्लिप बनाई है 15-20 सैकेंड की, बड़ी प्यारी लगी मैंने। वो बच्चे ने स्पैशल लिखा है कहते सर जी आ देखो तुम CRR की फुल फॉर्म दस रहे हो, बट तुसीं नाल एक्सप्लेन किया है भी CRR वधन दे नाल कैश रिजर्व रेशो नाल भी फर्क की पैंदा, इंपैक्ट की पैंदा है कि मार्केट च पैसा वधदा कि मार्केट च पैसा घटदा है। और रही गल फिर बाकी सवालों की, वो तो प्रगत नूं पता ही है, मीर जाफर अर्गे पगला तुगला करके। तो आप सच होर देखो पिछली क्लास की गल ही है मेरे हिसाब नाले भी, जो आप रेवोल्यूशन की गल करी सी मैं सुनू हस के वैसे ही कहता सीगा भी यार आप ग्रीन रेवोल्यूशन का फादर तो बहुत पढ़ लिया, भी हुण टाइम आ गया भी आप बाकी पापे भी पढ़ लीए, आप बाकी फादर भी कवर कर लीए, जिम्मे गोल्डन रेवोल्यूशन का ब्लू रेवोल्यूशन का वो भी जमा डिटो सवाल बन गया। सो मैं तो यही कहना भी तुम हूँ होर सीरीयस हो जाओगे इस सीरीज़ को लैके। जिम्मे आप एक आप टैगलाइन रखी सी भी इस सीरीज़ को हाँ दसो भी तुम वाकई रिलीजियसली फॉलो करोगे तो हो सोच सकते हो भी आने वाले पेपर तो ये मूहरे कुछ भी नहीं। मैं कहना फुल एंड फुल मार्क्स तुम आराम अचीव हूँ GK के कर सकते हो, समझ गए मेरी गल। तो बाकी रही गल भी मैं फिर कह रहा हाँ जो कोई ऐ नहीं है भी मतलब इस सीरीज की मैं ज्यादा वडियाई करती अज मैं मैंने कल आप बड़ी बड़ी खुशी हुई बिकॉज मैंने पता है भी जो मैं क्वेश्चन फ्रेम करता है या जो मैं कलैक्ट करता भी कितनी मेहनत लगती है, चाहे मैं फ्री ऑफ कॉस्ट ही तुम्हें प्रोवाइड करवानी है, कोई यह हवा हवाई वाली गल नहीं। जिमें कल मेरे तो बड़ा हादसा निकलिया ही है, कल तक कि खप पई कि यूट्यूब से अपना तो मीडिया का काम होया पे, वो जिम्मे खबर चैनल नहीं होंगे चक देंगे फटे उमें पेपर चकता दौड़ता पाड़ता जाली पेपर सौखा पेपर भी यह गल यार कोई तंत वालियाँ यार भी घर बह के इसी कमरे च सॉल्व करना 5 घंटे बाद उत्ते कोई वो एनवायरमेंट है कोई, जिहड़ा बंदा पेपर एग्जामीनेशन हॉल च बैठा है उत्ते कमरे नेरा आया पे बाद सॉल्व करना है, जमीन आसमान का फर्क है। मैं कहना घट्टो घट 10 सवालों का फर्क तो ही पै जाता है। मैं कहना चलो दूजे बंदे छड्डो तुसी उही बच्चा जिहड़ा पेपर पेपर हॉल च देखे आया है एग्जामीनेशन सेंटर च बह के देखे आया है उही बंदा घर आके फिर सॉल्व करे 5 सवालों का फर्क तो वह आप ही पा देंगे। सो ये चीज़ों के कोई तंत नहीं होंगे, तुम आपका पढ़ाई वाल ध्यान दो। मतलब आप मेरे कहने का मतलब की है भी इस सीरीज़ को ऐ ना मनो भी यह फ्री ऑफ कॉस्ट है, फिर मैं वापस आपकी गलत ही आना इवें कहूँ गल बधानी है भी ये सीरीज़ बच्चों फ्री ऑफ कॉस्ट है। बहुत बच्चे कह रहे हैं कि सर जी तुम रेगूलर नहीं रखते, वो मैं तुम्हें हमेशा कहना हूं भी मैं बच्चों बहुत ज़्यादा बिजी चल रहे हैं बिकॉज प्रैक्टिस सैशन हो गए मॉक टेस्ट हो गए, अज सूफिजम भी पूरा कंप्लीट करता आप सारा तो ना ही अपना स्पोर्ट सैक्शन पूरा हो चुके हैं, स्ट्रैटेजी के अपनी चली आती है। सो मैं तां कह रहा है भी आने वाले समय के लिए कला कला पेपर पूरा क्रैक करना है विद प्रूफ। मैं तो हूँ भी कह रहा भी जो बच्चे कल वाला एग्जाम देखे है कमेंट सैक्शन के जरूर दस्यो भी अपनी सीरीज ने अपने कोर्सिस ने किन्नी क मदद की है। बहुत कह देंगे मेरे किराए चो आ गया मेरे किराए चो आ गया, कोई ऐ नहीं मैं कला लहदा कराई आना कि बाकी सारे मतलब उसको अमरीका का संविधान पढ़ाई आते हैं कि कोई हिस्ट्री उसको जर्मनी की कराई आता है, मैटर यह नहीं करता भी किराए चो आया, मैटर यह करता हूँ मैं हमेशा स्टूडेंट को ही क्रैडिट दिना हूं, मैटर यह करता भी सोडे पढ़े चो आ गया भी तुम आपका सही सोर्स फॉलो करो पेपर तुम क्ढना है साड़ी दो चार मिनट की हा हा ही हो जाती है अक्सर जिंदगी भर तुम आपके लिए मत्था मारते हो आपकी जिंदगी भर सैट होने के लिए आप मेहनत करते हो तो चंगा सोर्स फॉलो करने के लिए बच्चों फिर कह रहे हैं रिव्यू लो रिव्यू लैके तुम आपका नंबर 1 बैच ज्वाइन करो प्रैपरेशन स्टार्ट करो जस्ट विद इन 1 वीक कॉन्फिडेंट फील करोगे। कल के पेपर कॉन्फिडेंट तो मैं फील करी जाना बच्चों ने तो करनी है, जो इस कोर्स रिगार्डिंग कुछ पूछना भी है
ਤਾਂ ਤੁਸੀਂ ਬੱਚੋ ਇਸ ਨੰਬਰ ਤੇ ਕਾਲ ਕਰ ਸਕਦੇ ਹੋ 88 47 54 18 36। ਜੇ ਕਈ ਵਾਰ ਫੋਨ ਨਾ ਚੱਕਿਆ ਜਾਵੇ ਤਾਂ ਬੈਡ ਫੀਲ ਨਹੀਂ ਕਰਨਾ, ਦੁਬਾਰੇ ਦੁਬਾਰੇ ਕਾਲ ਕਰ ਲਈ ਦੀ ਹੁੰਦੀ ਹੈ, ਅਦਰਵਾਈਜ਼ ਬੈਕ ਕਾਲ ਸਾਡੇ ਵੱਲੋਂ ਤੁਹਾਨੂੰ ਪੱਕਾ ਮਿਲ ਜੂਗੀ, ਠੀਕ ਹੈ ਨਾ। ਰਹੀ ਗੱਲ ਸਾਰਾ ਉਸ ਕਿੱਥੇ ਦੇਖਣਾ ਬੱਚੋ, ਪਲੇ ਸਟੋਰ ਤੇ ਜਾ ਕੇ ਤੁਸੀਂ ਆਪਣੀ ਆਹ ਐਪ ਡਾਊਨਲੋਡ ਕਰਨੀ ਹੈ। ਐਪ ਦਾ ਨਾਮ ਕਿਆ ਹੈ? ਰੁਪਿੰਦਰ ਸਿੱਧੂ ਅਕੈਡਮੀ। ਤੇ ਜਿਨ੍ਹਾਂ ਕੋਲੇ ਭਾਈ ਆਈਫੋਨ ਹੈ ਤਾਂ ਉਹਨਾਂ ਨੇ ਡਾਊਨਲੋਡ ਕਰਨਾ ਹੈ, ਕਲਾਸ ਪਲੱਸ ਡਾਊਨਲੋਡ ਕਰਨਾ ਹੈ। ਉਦੋਂ ਬਾਅਦ ਬੱਚੋ ਇੱਕ ਓ ਆਰ ਜੀ ਕੋਡ ਫਿਲ ਕਰਨਾ ਹੁੰਦਾ ਹੈ। ਓ ਆਰ ਜੀ ਕੋਡ ਆਪਣਾ ਕਿਹੜਾ ਹੈ? QUQUL, ਠੀਕ ਹੈ ਨਾ। ਸੋ ਇਹਦੇ ਨਾਲ ਹੀ ਫਿਰ ਬੱਚੋ 5 ਮਿੰਟ ਲੱਗ ਗਿਆ, ਜੇ ਅੱਗੇ ਆਪਾਂ 3 ਮਿੰਟ ਲਾਉਣੇ ਹੁੰਦੇ ਹਾਂ। ਚਲੋ ਫਿਰ ਆਪਾਂ ਹੁਣ ਸਾਰੀ ਪੜ੍ਹਾਈ ਵੱਲ ਫੋਕਸ ਕਰਨ ਜਾ ਰਹੇ ਹਾਂ, ਲਓ ਵੀ ਪੇਸ਼ ਕਰਨ ਜਾ ਰਹੇ ਹਾਂ। ਪਹਿਲਾ ਸਵਾਲ ਉੱਡ ਗਿਆ, ਆ ਗਿਆ। ਚਲੋ ਪਹਿਲਾ ਸਵਾਲ ਕਹਿੰਦੇ ਉਪਨਿਸ਼ਾਦ। ਪਹਿਲਾ ਸਵਾਲ ਵਿੱਚ ਆ ਗਿਆ ਉਪਨਿਸ਼ਾਦ। ਪਹਿਲੀ ਗੱਲ ਤਾਂ ਮੈਂ ਤੁਹਾਨੂੰ ਉਪਨਿਸ਼ਾਦ ਬਹੁਤ ਘੋਟ ਘੋਟ ਮਤਲਬ ਕੀ ਹੈ, ਦਿਮਾਗ 'ਚ ਘੋਲ ਕੇ ਪਾਉਣ ਵਾਲੀ ਗੱਲ ਹੋਈ ਪਈ ਹੈ। ਉਪਨਿਸ਼ਾਦ ਜਿਹਨੂੰ ਆਪਾਂ ਵਿੱਚੋਂ ਕੀ ਬੋਲਦੇ ਹਾਂ, ਗਿਆਨ ਮਾਰਗ। ਇਹ ਉਹ ਟੈਕਸਟ ਹੈ ਜਿਹੜੇ ਲੋਕਾਂ ਨੂੰ ਸਿੱਧੇ ਰਾਸਤੇ ਪਾਉਣ ਦੀ ਗੱਲ ਕਰਨਗੇ। ਉਪਨਿਸ਼ਾਦ ਵਿੱਚੋਂ ਉਹ ਟੈਕਸਟ ਹੈ ਜਿਹੜੀ ਗੱਲ ਫਿਲਾਸਫੀ ਦੀ ਕਰਨਗੇ। ਇਹ ਮਤਲਬ 51 ਦੀ ਲੱਛਣਾਂ ਦੀ ਵਹਿਮ ਭਰਮਾਂ ਦੀ ਗੱਲ ਨਹੀਂ ਕਰਨਗੇ। ਇਹ ਗਿਆਨ ਮਾਰਗ ਬੋਲਦੇ ਹਾਂ ਆਪਾਂ। ਤੇ ਟੋਟਲ ਵਿੱਚੋਂ ਉਪਨਿਸ਼ਾਦ ਕਿੰਨੇ ਹੁੰਦੇ ਆ? 108। ਤੇ ਤੁਹਾਨੂੰ ਪਤਾ ਹੀ ਹੈ ਫਿਰ ਵੀ ਇਹ ਸੰਸਕ੍ਰਿਤ ਭਾਸ਼ਾ ਦੇ ਵਿੱਚ ਹੈ। ਤੇ ਸਵਾਲ ਹੁਣ ਪੜ੍ਹ ਲਓ ਕੀ ਹੈ, ਕਹਿੰਦੇ ਉਪਨਿਸ਼ਾਦ ਵਰ ਟਰਾਂਸਲੇਟਡ ਇੰਟੂ ਪਰਸੀਅਨ। ਕਹਿੰਦੇ ਫਾਰਸੀ ਭਾਸ਼ਾ ਦੇ ਵਿੱਚ ਟਰਾਂਸਲੇਟ ਕੀਤਾ ਦਾਰਾ ਸ਼ਿਕੋ ਨੇ। ਲਓ ਵੀ ਮੁੰਡਾ ਦਾਰਾ ਸ਼ਿਕੋ ਕੌਣ ਹੈ? ਔਰੰਗਜ਼ੇਬ ਦਾ ਭਾਈ ਹੈ, ਸ਼ਾਹਜਹਾਂ ਦਾ ਮੁੰਡਾ ਹੈ। ਦਾਰਾ ਸ਼ਿਕੋ ਨੇ ਲਿਟਰੇਚਰ ਦੇ ਵਿੱਚ ਬੜਾ ਕੰਮ ਕੀਤਾ, ਕੋਈ ਸ਼ੱਕ ਵਾਲੀ ਗੱਲ ਨਹੀਂ। ਕਹਿੰਦੇ ਵਾਸ ਦਾ ਟਾਈਟਲ ਆਫ, ਤੁਹਾਨੂੰ ਪਤਾ ਹੀ ਹੈ ਵੀ ਜਦੋਂ ਆਪਾਂ ਕਿਸੇ ਚੀਜ਼ ਦੀ ਟਰਾਂਸਲੇਸ਼ਨ ਕਰਦੇ ਹਾਂ ਤਾਂ ਨਾਮ ਤਾਂ ਬਦਲੀ ਜਾਂਦਾ ਹੁੰਦਾ। ਜਿਵੇਂ ਆਪਾਂ ਰਾਜਮਨਾਮਾ, ਬਦਾਯੂਨੀ ਜਾਂ ਆਪਾਂ ਰਮਾਇਣ ਮਹਾਂਭਾਰਤ ਦੀ ਗੱਲ ਕਰਦੇ ਹੁੰਦੇ ਹਾਂ, ਤਾਂ ਅੱਜ ਫਿਰ ਆਪਾਂ ਉਪਨਿਸ਼ਾਦ ਦਾ ਦੱਸੋ ਫਿਰ ਫਾਰਸੀ ਟਰਾਂਸਲੇਸ਼ਨ ਨਾਮ ਕੀ ਬਣ ਗਿਆ? ਤਾਂ ਬੱਚੋ ਆਪਾਂ ਟਿੱਕ ਲਾਵਾਂਗੇ ਸਰ ਅਕਬਰ। ਸਰ ਇਹ ਅਕਬਰ, ਸਰ ਇਹ ਅਕਬਰ ਦਾ ਮਤਲਬ ਜੇ ਆਪਾਂ ਦੇਖਣਾ ਹੋਵੇ ਤਾਂ ਅੰਗਰੇਜ਼ੀ ਦੇ ਵਿੱਚ ਬੱਚੋ ਦ ਗ੍ਰੇਟੈਸਟ ਸੀਕਰੇਟ, ਸਮਝ ਗਏ? ਇਹ ਚੀਜ਼ ਆਪਾਂ ਯਾਦ ਰੱਖਣੀ ਹੈ। ਤੇ ਉਪਨਿਸ਼ਾਦ ਮੈਂ ਤੁਹਾਨੂੰ ਦੱਸ ਦਿੱਤਾ ਸੀਗਾ ਬੱਚੋ, 4 ਆਪਸ਼ਨ ਦੇ ਕੇ ਪੇਪਰ ਵਾਲਾ ਸਿੱਧਾ ਪੁੱਛ ਸਕਦਾ ਹੈ ਵੀ ਵਿਚ ਆਫ ਦਾ ਫੋਲੋਇੰਗ ਆਪਾਂ ਕਹਿੰਦੇ ਹਾਂ ਗਿਆਨ ਮਾਰਗ। ਉੱਥੇ ਬੱਚਾ ਇੱਕ ਅੱਧਾ ਵੇਦ ਭੜਕਾ ਦਿੰਦਾ ਹੈ, ਰਿਗਵੇਦ, ਸਾਮਵੇਦ, ਯਜੁਰਵੇਦ, ਅਥਰਵੇਦ, ਪਰ ਆਪਾਂ ਟਿੱਕ ਲਾਵਾਂਗੇ ਉਪਨਿਸ਼ਾਦ। ਉਪਨਿਸ਼ਾਦ ਇੰਨੇ ਗਿਆਨ ਮਾਰਗ ਹੈ। ਯਾਦ ਹੈ ਕਲਾਸ ਦੇ ਵਿੱਚ ਮੈਂ ਤੁਹਾਨੂੰ ਇੱਕ ਸਟੋਰੀ ਸੁਣਾਈ ਸੀ ਮੰਡੂਕਾ ਉਪਨਿਸ਼ਾਦ ਵਾਲੀ, ਵੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਸੱਚ ਬੋਲੋ, ਝੂਠ ਬੋਲੋਗੇ ਤਾਂ ਤੁਹਾਡਾ ਇੱਕ ਦਿਨ ਮੌਤ ਦਾ ਕਾਰਨ ਝੂਠ ਬਣ ਜਾਣਾ। ਯਾਦ ਕਰੋ ਬੱਚੋ ਆਪਾਂ ਇੱਕ ਵਰਡ ਪੜ੍ਹਦੇ ਹੁੰਦੇ ਹਾਂ, ਉਹ ਵਰਡ ਕਿਹੜਾ ਹੈ? ਸਤਿਆਮੇਵ ਜਯਤੇ। ਉਹ ਵਰਡ ਬੱਚੋ ਕਿਹੜਾ ਹੈ? ਸਤਿਆਮੇਵ ਜਯਤੇ। ਇਹ ਵਰਡ ਆਪਾਂ ਕਿਹਤੋਂ ਲਿਆ? ਮੰਡੂਕਾ ਉਪਨਿਸ਼ਾਦ। ਮੰਡੂਕਾ ਉਪਨਿਸ਼ਾਦ ਤੋਂ ਬੱਚੋ ਆਪਾਂ ਕੀ ਲਿਆ? ਸਤਿਆਮੇਵ ਜਯਤੇ। ਸਤਿਆਮੇਵ ਜਯਤੇ ਮਤਲਬ ਕੀ ਹੁੰਦਾ ਹੈ? ਸੱਚ ਦੀ ਜਿੱਤ। ਜਿਵੇਂ ਆਪਾਂ ਹਮੇਸ਼ਾ ਤੁਹਾਨੂੰ ਮੈਂ ਇੱਕ ਐਗਜ਼ਾਮਪਲ ਵੀ ਦਿੱਤੀ ਸੀ ਵੀ ਆਪਾਂ ਹਮੇਸ਼ਾ ਘਰਾਂ 'ਚ ਵੀ ਕੀ ਸੁਣਦੇ ਹਾਂ, ਜੇ ਆਪਾਂ ਘਰੇ ਬੈਠੇ ਹਾਂ ਦੋਸਤ ਮਿੱਤਰ ਬੈਠੇ ਹਾਂ ਆਪਾਂ ਕਹਿੰਦੇ ਨੇ ਮੈਂ ਝੂਠ ਮਾਰਤਾ ਝੂਠ ਮਾਰਤਾ ਝੂਠ ਮਾਰਤਾ, ਵੀ ਆਪਾਂ ਕਹਿੰਦਾ ਝੂਠ ਮਾਰਤਾ ਇਹਦਾ ਮਤਲਬ ਤੂੰ ਵੀ ਮਰੇਂਗਾ। ਕਿਤੇ ਆਪਾਂ ਇਹ ਕਿਹਾ ਮੈਂ ਸੱਚ ਮਾਰਤਾ ਸੱਚ ਮਾਰਤਾ, ਆਪਾਂ ਕਹਿੰਦੇ ਮੈਂ ਸੱਚ ਬੋਲਤਾ ਓਏ ਕੰਮ ਨਿਬੇੜਤਾ। ਸੱਚ ਬੋਲਤਾ ਹੁੰਦਾ ਝੂਠ ਮਾਰਤਾ ਹੁੰਦਾ, ਐਵੇਂ ਤਾਂ ਨਹੀਂ ਗਿਆਨ ਮਾਰਗ ਕਹਿੰਦੇ? ਕਿਹਨੂੰ? ਉਪਨਿਸ਼ਾਦ ਨੂੰ। ਕਿੰਨੇ ਹੈ? 108। ਤੇ ਬਾਕੀ ਦਾਰਾ ਸ਼ਿਕੋ ਵਰਗੇ ਸੱਚ, ਹਾਂ ਹੁਣ ਤਾਂ ਆਪਾਂ ਸੂਫੀਜ਼ਮ ਦੇ ਵਿੱਚ ਆਪਾਂ ਸਾਰੇ ਸੂਫੀ ਸੰਤ ਪੜ੍ਹ ਰਹੇ ਹਾਂ, ਸੂਫੀਆਂ ਦੇ ਵਿੱਚ ਆਪਾਂ 12 ਬ੍ਰਾਂਚਾਂ ਪੜ੍ਹੀਆਂ ਸੀ ਜੇ ਯਾਦ ਹੋਊਗਾ, ਜਿਵੇਂ ਆਪਾਂ ਲਿਖਿਆ ਸੀ ਸੁਹਾਰਾ ਵਰਦੀ, ਕਾਦਰੀ, ਫਿਰ ਆਪਾਂ ਦੇਖਿਆ ਸੀ ਨਕਸ਼ਬੰਦੀ, ਫਿਰ ਚਿਸ਼ਤੀ ਆਰਡਰ, ਚਾਰੇ ਧਮਾਕੇਦਾਰ ਆਰਡਰ ਹੈ। ਉਹ 'ਚ ਦਾਰਾ ਸ਼ਿਕੋ ਨੇ ਬੱਚੋ ਕਿਹੜਾ ਆਰਡਰ ਫੋਲੋ ਕੀਤਾ ਸੀਗਾ? ਕਾਦਰੀ ਆਰਡਰ। ਇਹ ਸੂਫੀਜ਼ਮ ਦਾ ਇਹਨਾਂ ਨੇ ਕਾਦਰੀ ਆਰਡਰ ਫੋਲੋ ਕੀਤਾ ਸੀ। ਜਿਵੇਂ ਆਪਾਂ ਪੜ੍ਹਦੇ ਹੁੰਦੇ ਹਾਂ ਬਾਬਰ ਪਹਿਲਾ ਮੇਜਰ ਮੁਗਲ ਰਾਜਾ, ਵੈਸੇ ਪਹਿਲਾ ਮੇਜਰ ਮਾਈਨਰ ਦੋਨੇ ਇਹੀ ਹੈ, ਆਖਰੀ ਮੇਜਰ ਕੌਣ ਸੀ ਬੱਚੋ? ਔਰੰਗਜ਼ੇਬ। ਬਾਬਰ ਤੇ ਔਰੰਗਜ਼ੇਬ ਨੇ ਕਿਹੜਾ ਸੂਫੀ ਆਰਡਰ ਫੋਲੋ ਕੀਤਾ ਸੀ ਬੱਚੋ? ਤਾਂ ਆਪਾਂ ਟਿੱਕ ਲਾਉਣੀ ਹੈ ਨਕਸ਼ਬੰਦੀ, ਤਾਂ ਆਪਾਂ ਟਿੱਕ ਲਾਵਾਂਗੇ ਨਕਸ਼ਬੰਦੀ। ਇਹ ਸਾਰੇ ਪੁਆਇੰਟ ਪੜ੍ਹ ਕੇ ਆਏ ਆਪਾਂ। ਨਕਸ਼ ਸੁਹਾਰਾ ਵਰਦੀ, ਯਾਦ ਹੈ ਸੁਹਾਰਾ ਵਰਦੀ ਆ ਫੇਮਸ ਕੌਣ ਸੀਗਾ? ਲਾਲ ਸ਼ਾਹਬਾਜ਼ ਕਲੰਦਰ, ਦਮਾਦਮ ਮਸਤ ਕਲੰਦਰ, ਉਹ ਪੜ੍ਹ ਕੇ ਆਏ ਆਪਾਂ। ਤੇ ਸਾਰੇ ਪੁਆਇੰਟ ਬੱਚੋ ਆਪਾਂ ਰੱਖਣੇ ਹੈ ਯਾਦ। ਚਲੋ ਨੈਕਸਟ ਕੁਸ਼ਚਨ ਆ ਗਿਆ, ਕਹਿੰਦੇ ਕਿਤਾਬ ਕਿਹਨੇ ਲਿਖੀ ਹੈ? ਕਿਤਾਬ ਬੜੀ ਧਮਾਕੇਦਾਰ ਆ ਬੱਚੋ, ਦ ਸਟੋਰੀ ਆਫ ਦ ਇੰਟੀਗ੍ਰੇਸ਼ਨ ਆਫ ਦ ਇੰਡੀਅਨ ਸਟੇਟਸ। ਸੋ ਬੜੀ ਧਮਾਕੇਦਾਰ ਕਿਤਾਬ ਹੈ, ਅਸਲ 'ਚ ਪਤਾ ਲੱਗ ਗਈ ਹੋਗੀ ਭਾਰਤੀ ਰਾਜਾਂ ਦੇ ਏਕੀਕਰਨ ਦੀ ਕਹਾਣੀ। ਇਹ ਕਿਹਨੇ ਕੀਤੀ ਹੈ? ਸਰਦਾਰ ਪਟੇਲ ਸਾਹਿਬ ਨੇ ਕੀਤੀ ਹੈ। ਪਹਿਲਾਂ ਆਪਣਾ ਹੋਮ ਮਿਨਿਸਟਰ, ਪਹਿਲਾਂ ਆਪਣਾ ਡਿਪਟੀ ਪ੍ਰਧਾਨ ਮੰਤਰੀ
ਸੋ ਇਹਨਾਂ ਵਿੱਚੋਂ ਫਿਰ ਛਾਂਟ ਲਓ ਵੀ ਸਰਦਾਰ ਪਟੇਲ ਜੀ ਦਾ ਕਰੀਬੀ ਕੌਣ ਹੈ, ਵੀਪੀ ਮੈਨਨ ਕੌਣ ਹੈ, ਵੀਪੀ ਮੈਨਨ ਸਾਹਿਬ ਹੈ। ਵੈਸੇ ਵੀਪੀ ਮੈਨਨ ਸਾਹਿਬ ਦੀ ਇਹ ਕਿਤਾਬ ਤਾਂ ਕੀਮਤੀ ਹੈਗੀ ਹੈ, ਇੱਕ ਕਹਿੰਦੇ ਹੋਰ ਬੜੀ ਪਿਆਰੀ ਕਿਤਾਬ ਹੈ ਉਹ ਵਿੱਚੋਂ ਕਿਹੜੀ ਹੈ, ਟਰਾਂਸਫਰ ਆਫ ਪਾਵਰ, ਟਰਾਂਸਫਰ ਆਫ ਪਾਵਰ। ਇਹ ਬੜੀ ਹੀ ਕੀਮਤੀ ਕਿਤਾਬ ਹੈ ਟਰਾਂਸਫਰ ਆਫ ਪਾਵਰ। ਇਹ ਸਾਰੇ ਗੁੱਡ ਪੁਆਇੰਟ ਵਿੱਚ ਆਪਾਂ ਯਾਦ ਰੱਖਣੀ ਹੈ। ਤੇ ਮੈਂ ਤੁਹਾਨੂੰ ਜਦੋਂ ਵੀ ਵੀਪੀ ਮੈਨਨ ਨੂੰ ਪੜ੍ਹਾਉਣਾ ਹੈ, ਧਿਆਨ ਨਾਲ ਸੁਣ ਲਓ, ਮੈਂ ਹਮੇਸ਼ਾ ਕਹਿਣਾ ਹੁੰਦਾ ਵੀ ਇਹਨਾਂ ਨੂੰ ਭਾਈ ਵੀ ਕੇ ਕ੍ਰਿਸ਼ਨ ਮੈਨਨ ਦੇ ਨਾਲ ਕਨਫਿਊਜ਼ ਨਾ ਕਰ ਦਿਓ ਬੱਚੋ, ਇਹ ਦੋਨੇ ਅਲੱਗ ਅਲੱਗ ਪਰਸਨੈਲਿਟੀਆਂ। ਜਦੋਂ ਮੈਂ ਵੀ ਕੇ ਕ੍ਰਿਸ਼ਨ ਮੈਨਨ ਨੂੰ ਪੜ੍ਹਾਉਣਾ ਹੁੰਦਾ, ਉਦੋਂ ਮੈਂ ਕਹਿਣਾ ਹੁੰਦਾ ਵੀ ਪੀ ਮੈਨਨ ਦੇ ਨਾਲ ਕਨਫਿਊਜ਼ ਨਾ ਕਰ ਦਿਓ। ਇਹ ਭਾਈ ਸਰਦਾਰ ਪਟੇਲ ਦਾ ਕਰੀਬੀ ਹੈ, ਇਹ ਭਾਈ ਆਪਣੇ ਜਵਾਹਰ ਲਾਲ ਨਹਿਰੂ ਦਾ ਕਰੀਬੀ ਹੈ। ਜੇ ਰਹੀ ਗੱਲ ਦੋਨਾਂ ਦੇ ਸਿਰੇ ਦੇ ਪੁਆਇੰਟਾਂ ਦੀ, ਵੀ ਪੀ ਮੈਨਨ ਤੁਹਾਨੂੰ ਪਤਾ ਹੋਣਾ ਚਾਹੀਦਾ ਬੱਚੋ, ਇਹ ਪੋਲੀਟੀਕਲ ਐਡਵਾਈਜ਼ਰ ਰਹੇ ਹੈ। ਵੀ ਪੀ ਮੈਨਨ ਆਪਣੇ ਪੋਲੀਟੀਕਲ ਐਡਵਾਈਜ਼ਰ ਰਹੇ ਹੈ। ਆਪਣੇ ਆਜ਼ਾਦੀ ਤੋਂ ਬਾਅਦ ਆਪਣੇ ਮੁਲਕ ਦਾ ਪਹਿਲਾ ਗਵਰਨਰ ਜਨਰਲ ਕੌਣ ਸੀ ਬੱਚੋ, ਗੋਰੇ ਸੀਗਾ, ਕੌਣ, ਲਾਰਡ ਮਾਊਂਟ ਬੈਟਨ। ਇਹ ਲਾਰਡ ਮਾਊਂਟ ਬੈਟਨ ਦੇ ਪੋਲੀਟੀਕਲ ਐਡਵਾਈਜ਼ਰ ਰਹੇ ਹੈ। ਤੇ ਵੀ ਕੇ ਕ੍ਰਿਸ਼ਨ ਮੈਨਨ ਇਹ ਪਹਿਲਾ ਬੰਦਾ ਬੱਚੋ ਜਿਹਨੇ ਪਹਿਲਾ ਡਰਾਫਟ ਜਾਰੀ ਕੀਤਾ ਸੀ, ਕਿਹਦਾ, ਆਪਣੇ ਪ੍ਰੀਅੰਬਲ ਦਾ। ਇਹ ਇਹੋ ਜਿਹੇ ਪੁਆਇੰਟ ਹੈ ਜਿਹੜਾ ਬੰਦਾ 99.9% ਪਤਾ ਕੀ ਭੜਕਾਊਗਾ, ਜਵਾਹਰ ਲਾਲ ਨਹਿਰੂ। ਸਾਰਿਆਂ ਦਿਮਾਗ 'ਚ ਕੀ ਹੁੰਦਾ, ਓਬਜੈਕਟਿਵ ਰੈਜੋਲਿਊਸ਼ਨ 11 ਦਸੰਬਰ 13 ਦਸੰਬਰ ਰਟੀ ਪੜਦੇ ਹੈ, 22 ਜਨਵਰੀ ਨੂੰ 1947 ਨੂੰ ਐਕਸੈਪਟ ਕਰ ਲਿਆ। ਬਟ ਸਵਾਲ ਦੇਖੋ ਕੀ ਪੁੱਛਿਆ, ਪਹਿਲਾ ਡਰਾਫਟ ਆਫ ਪ੍ਰੀਅੰਬਲ ਕਿਹਨੇ ਜਾਰੀ ਕੀਤਾ ਹੈ, ਤਾਂ ਆਪਾਂ ਟਿਕਲਾਵਾਂਗੇ ਵੀ ਕੇ ਕ੍ਰਿਸ਼ਨ ਮੈਨਨ। ਵੀ ਕੇ ਕ੍ਰਿਸ਼ਨ ਮੈਨਨ ਆਪਣੇ ਡਿਫੈਂਸ ਮਿਨਿਸਟਰ ਰਹੇ ਹੈ, ਇਹ ਵੀ ਯਾਦ ਰੱਖ ਸਕਦੇ ਹਾਂ। ਵੀ ਕੇ ਕ੍ਰਿਸ਼ਨ ਮੈਨਨ ਨੂੰ ਹੀਰੋ ਆਫ ਕਸ਼ਮੀਰ ਕਿਹਾ ਜਾਂਦਾ ਹੈ। ਵੀ ਕੇ ਕ੍ਰਿਸ਼ਨ ਮੈਨਨ ਸਾਹਿਬ ਨੂੰ ਯਾਦ ਕਰੋ, ਯੂਨਾਈਟਿਡ ਨੇਸ਼ਨ ਸਿਕਿਉਰਿਟੀ ਕੌਂਸਲ ਦੇ ਵਿੱਚ 8 ਘੰਟਿਆਂ ਦਾ ਭਾਸ਼ਣ ਦਿੱਤਾ ਸੀ, ਵਰਲਡ ਦੀ ਲੌਂਗੈਸਟ ਸਪੀਚ ਦਿੱਤੀ ਸੀ ਬੱਚੋ, ਇਹ ਉਹੀ ਵੀ ਕੇ ਕ੍ਰਿਸ਼ਨ ਮੈਨਨ ਸਾਹਿਬ ਹੈ, ਅਤੇ ਇਹ ਆਪਣੇ ਪੋਲੀਟੀਕਲ ਐਡਵਾਈਜ਼ਰ ਸਾਹਿਬ ਹੈ। ਔਰ ਰਹੀ ਗੱਲ ਆਪਸ਼ਨਾਂ ਦੀ, ਇਹ ਤਾਂ ਮੈਂ ਕਹਿੰਦਾ ਬੰਦੇ ਸੈਂਕੜੇ ਵਾਰ ਪੜ੍ਹ ਲਏ ਬਈ ਓਏ। ਪਹਿਲਾ ਐਜੂਕੇਸ਼ਨ ਮਿਨਿਸਟਰ ਕੌਣ ਹੈ, ਤਾਂ ਆਪਾਂ ਟਿਕਲਾਵਾਂਗੇ ਮੌਲਾਨਾ ਅਬੁਲ ਕਲਾਮ ਆਜ਼ਾਦ। ਇਹ ਪਹਿਲਾ ਬੱਚੋ ਕੌਣ ਹੈ, ਐਜੂਕੇਸ਼ਨ ਮਿਨਿਸਟਰ, ਪਹਿਲਾ ਐਜੂਕੇਸ਼ਨ ਮਿਨਿਸਟਰ ਸੀ ਰਾਜ ਗੋਪਾਲਚਾਰੀ, ਜਿਹਨਾਂ ਨੂੰ ਆਪਾਂ ਸ਼ਾਰਟ ਦੇ ਵਿੱਚ ਰਾਜਾ ਜੀ ਕਹਿ ਦਿੰਦੇ ਹੈ। ਕਿ ਰਾਜਾ ਜੀ ਇਹ ਆਪਣੇ ਇਕਲੌਤੇ ਇੰਡੀਅਨ ਗਵਰਨਰ ਜਨਰਲ ਹੈ। ਇਦੋਂ ਪਹਿਲਾਂ ਵਾਰਨ ਹੇਸਟਿੰਗ ਸਰਗਿਆਂ ਤੋਂ ਲੈ ਕੇ ਲਾਰਡ ਮਾਊਂਟ ਬੈਟਨ ਤੱਕ ਸਾਰੇ ਗੋਰੇ ਗੋਰੇ ਹੈ। ਯਾਦ ਆ ਗਿਆ, ਇਹ ਬੱਚੇ ਨੇ ਸਪੈਸ਼ਲ ਫੋਟੋ ਭੇਜੀ ਸੀ, ਕਹਿੰਦੇ ਸਰ ਜੀ ਆਪਾਂ ਲਾਰਡ ਹਰੇਕ ਕਲਾਸ 'ਚ ਪੜ੍ਹਦੇ ਹੁੰਦੇ ਹਾਂ, ਕਹਿੰਦੇ ਉੱਥੇ ਫਿਰ ਡਲਹੌਜ਼ੀ ਵਰਗੇ ਡੁੱਲਦੇ ਫਿਰਦੇ ਸੀ ਸਾਰੇ। ਵੈਸੇ ਉਹ ਸਵਾਲ ਹੀ ਸੌਖਾ ਸੀਗਾ, ਡਲਹੌਜ਼ੀ ਪੁੱਛਿਆ ਹੋਇਆ ਸੀ, ਲਾਰਡ ਕਲਾਈਵ ਪੁੱਛਿਆ ਹੋਇਆ ਸੀ, ਸਾਰੇ ਸੌਖੇ ਸੌਖੇ ਸੀਗੇ। ਬਟ ਗੱਲ ਤਾਂ ਕੀ ਹੈ ਵੀ ਪੜ੍ਹਿਆ ਹੋਣਾ ਚਾਹੀਦਾ, ਪੇਪਰ ਹਮੇਸ਼ਾ ਸੌਖਾ ਲੱਗਦਾ ਜੋ ਘਰੇ ਬੈਠਾ ਹੁੰਦਾ, ਦੂਜਾ ਔਖਾ ਸੌਖਾ ਉਹਨੂੰ ਲੱਗਦਾ ਜਿਹਨਾਂ ਨੇ ਮਿਹਨਤ ਕੀਤੀ ਹੁੰਦੀ ਹੈ। ਜਿਹਨਾਂ ਨੂੰ ਕਾਖੀ ਨਹੀਂ ਪੜ੍ਹਿਆ ਉਹਨੂੰ ਪੁੱਛ ਕੇ ਦੇਖੋ, ਉਹਨਾਂ ਮੁੰਡੇ ਤਾਂ ਮੈਂ ਕਹਿੰਦਾ ਬੰਦਾ ਪੂਰੇ 120 ਸਵਾਲ ਹੀ ਨਹੀਂ ਪੜ੍ਹਦਾ ਹੁੰਦਾ ਅਸਲ ਦੇ ਵਿੱਚ। ਤਾਂ ਇੱਕ ਚੀਜ਼ ਹੋਰ ਵੀ ਹੈ, ਬਹੁਤ ਬੱਚੇ ਨੂੰ ਹੁਣ ਅਗਲੇ ਚੀਜ਼ਾਂ ਨਾਲ ਕੰਪੇਅਰ ਕਰ ਰਹੇ ਹੈ, ਨਹੀਂ ਇਹ ਗਲਤ ਹੈ ਕੰਪੇਅਰ ਕਰਨਾ। PPSC ਦਾ ਪੈਟਰਨ ਬਹੁਤ ਵੱਖਰਾ ਹੁੰਦਾ ਜਿਹੜੇ ਅੱਗੇ ਪੇਪਰ ਆਉਣੇ ਹੈ। ਇਹਦੇ 'ਚ ਤਾਂ ਮੇਨ ਵੇਟੇਜ ਹੀ GK ਦੀ ਹੁੰਦੀ ਹੈ, ਆਉਣ ਵਾਲੇ ਐਗਜ਼ਾਮ ਦੇ ਵਿੱਚ 25-25 ਨੰਬਰ ਦਾ ਸਾਰਾ ਕੁਛ ਹੈ, ਫੁੱਲ ਐਂਡ ਫੁੱਲ ਪੈਟਰਨ ਵੱਖਰਾ, ਕੋਈ ਕੁਐਸਚਨ ਤੁਹਾਨੂੰ ਸਟੇਟਮੈਂਟਾਂ ਨਹੀਂ ਮਿਲੂਗਾ, ਸਿੰਪਲ ਸਿੰਪਲ ਕੁਐਸਚਨ ਮਿਲਣਗੇ। ਤਾਂ ਕਹਿਣਾ ਮੈਂ ਵਧੀਆ ਹੁਣ ਕੋਨਫੀਡੈਂਸ ਰਹਿ ਕੇ ਫੱਟੇ ਚੱਕ ਦਿਓ ਬਸ, ਠੀਕ ਹੈ ਨਾ। ਇਹ ਸਾਰੀ ਪੁਆਇੰਟ ਆਪਾਂ ਰੱਖਣੀ ਹੈ ਯਾਦ, ਲਓ ਵੀ ਮੁੰਡਿਓ। ਕਹਿੰਦੀ ਕੰਸੀਡਰ ਦੀ ਫਾਲੋਇੰਗ ਸਟੇਟਮੈਂਟ, ਤੁਹਾਨੂੰ ਪਤਾ ਬੱਚੋ ਆਸਟ੍ਰੇਲੀਅਨ ਓਪਨ ਇਸ ਦੀ ਓਨਲੀ ਗ੍ਰੈਂਡ ਸਲੈਮ। ਪਹਿਲੀ ਗੱਲ ਤਾਂ ਟੈਨਿਸ ਦੇ ਵਿੱਚ ਤੁਹਾਨੂੰ ਪਤਾ ਬੱਚੋ 4 ਗ੍ਰੈਂਡ ਸਲੈਮ ਹੁੰਦੇ ਹੈ, ਜੇ ਹਜੇ ਤੱਕ ਇਹ ਨਹੀਂ ਪਤਾ ਫਿਰ ਤਾਂ ਬਹੁਤ ਮਾੜੀ ਗੱਲ ਹੈ, ਫਿਰ ਜਾਂ ਤੱਕ ਉਹ ਵੀ ਉਸਨੂੰ ਖੇਡ ਕੇ ਦਿਖਾ ਦਿੰਦੇ। ਬਹੁਤ ਵਾਰੀ ਪੜ੍ਹ ਲਿਆ ਆਪਾਂ ਕਿ ਸਭ ਤੋਂ ਪਹਿਲਾਂ ਆਸਟ੍ਰੇਲੀਅਨ ਓਪਨ ਹੁੰਦਾ, ਫਿਰ ਆਪਣਾ ਫ੍ਰੈਂਚ ਓਪਨ ਹੁੰਦਾ, ਫਿਰ ਆਪਣਾ ਵਿੰਬਲਡਨ ਹੁੰਦਾ, ਫਿਰ ਆਪਣਾ US ਓਪਨ ਹੁੰਦਾ। ਜਿਹੜਾ ਆਪਣਾ ਫ੍ਰੈਂਚ ਓਪਨ ਹੈ ਉਹਨੂੰ ਆਪਾਂ ਕੀ ਬੋਲਦੇ ਹਾਂ, ਰੋਲੈਂਡ ਗੈਰੋਸ ਟੂਰਨਾਮੈਂਟ। ਰੋਲੈਂਡ ਗੈਰੋਸ ਫਰਾਂਸ ਦਾ ਬਹੁਤ ਮਹਾਨ ਪਾਇਲਟ ਸੀ, ਸੈਕਿੰਡ ਵਰਲਡ ਵਾਰ 'ਚ ਬੜੇ ਬੰਦੇ ਨੇ ਕਾਰਨਾਮੇ ਬਹਾਦਰੀਆਂ ਦਿਖਾਈਆਂ, ਸੋ ਉਹਨੂੰ ਸਨਮਾਨ ਕਰਨ ਦੇ ਲਈ ਫ੍ਰੈਂਚ ਓਪਨ ਨੂੰ ਆਪਾਂ ਰੋਲੈਂਡ ਗੈਰੋਸ ਟੂਰਨਾਮੈਂਟ ਵੀ ਕਹਿ ਦਿੰਦੇ ਹਾਂ। ਸੋ ਆਪਾਂ ਵਾਪਸ ਅੱਗੇ, ਕਹਿੰਦੇ ਜਿਹੜਾ ਆਸਟ੍ਰੇਲੀਅਨ ਓਪਨ ਹੈ, ਕਹਿੰਦੇ ਇਕਲੌਤਾ ਜਿਹੜਾ ਆਪਣੇ ਸਦਰਨ ਹੈਮੀਸਫੀਅਰ 'ਚ ਹੁੰਦਾ ਵਾਲਾ ਕੁਐਸਚਨ, ਅਤੇ ਇਹ ਇਕਦਮ ਸਹੀ ਹੈ। ਇਹਦਾ ਮਤਲਬ ਕੀ ਹੈ, ਆਹ ਮੰਨ ਲਓ ਆਪਣੇ ਬੱਚੋ ਧਰਤੀ ਹੈ,
आ धरती बचा ली आप खिंच ली भाई लैन जी आप बचा लो बनती है आप धरती जिन्हों आप की बोलते हैं इक्वेटर इनू बचो आप बोल दें नदरन हैमीस्फीयर इनू बचो आप बोल दें सदरन हैमीस्फीयर बाकी सारे जिम्मे फ्रांस हो गया यूएस ओपन हो गया विंबलडन हो गया ये सारे कितने होंगे है आह धरती तह वाले मुल्क च होंगे है जिन्होंने आप कहने नर्दर्न हैमीस्फीयर आस्ट्रेलिया कला थले है तो यह इकलौता ग्रैंड सलैम है जोड़ा सदरन हैमीस्फीयर च होंगे है किसान पता ही है बचो ग्रैंड सलैमां की खास गल की है तीन तरह के मैदान होंगे है एक तो होंगे हार्ड कोर्ट जिसे अपनी मान लो घर फर्श लगी है समझ गए आस्ट्रेलियन तो यूएस ओपन ये दोनों होंगे हार्ड कोर्ट से जो अपना होंगे विंबलडन वह होंगे घा वाले मैदान से जिन्होंने आप कहने ग्रास कोर्ट जो बच्चों अपना फ्रेंच ओपन है वह होंगे क्ले कोर्ट से पहले तुम आह सारे कोर्ट याद रखने हैं ये तो कोर्ट मतलब अदालत नहीं कह रहा मैं वो खेडने वाले मैदान कह रहा मैं समझ गए मेरी गल ये सारे पॉइंट याद रखी रहे होंगे है फिर कहते जो आस्ट्रेलियन ओपन है कहते ये पहला ग्रैंड स्लैम होंगे साल का तो हूँ घंटे के होर आप फारसी बोल रहे हैं ये पहला होंगे भाई आस्ट्रेलियन दूजा होंगे अपना फ्रेंच तीजा अपना होंगे विंबलडन तो चौथा अपना होंगे यूएस लगता नहीं मैंने हम पूरे पाने की लड़ है इन्नी तो मैच्योर हो गए होवे सुपने आप 28वीं क्लास से आ गए यार माड़ी मोटी गल लैवल बधाओ कमाल कर दौ तो कि पूछे आप करैक्ट पूछे है तो करैक्ट बचो कि सी है बोथ वन एंड टू ठीक है वेरी गुड चलो भी धमाकेदार साल पहुंच चुके बचो लो भी मुड़े पहला साल 1192 जो भी 1192 बोलता हूं तो क्लास में पढ़ाया गया कि गल 91 की होनी है याद है गल 91 की होनी है जो अपने देश बचो कौन आया सीगा मुहम्मद गौरी गौरी सामने सब तो वड्डी चुनौती कौन सी दिल्ली का अज तक का सब तो वड्डा बब्बर शेर पृथ्वीराज चौहान टैं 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 सो 1191 इतने दो बैटल हो गए बच्चों 1191 की है फर्स्ट बैटल ऑफ द राइन 1192 की है सैकेंड बैटल ऑफ द राइन सो यदा आऊगा टू थोड़ा मैं नाल ये भी लिखाया हुआ है कि जी सैकेंड बैटल ऑफ द राइन 1192 वाली है इस बैटल में आप बोलते हैं टर्निंग पॉइंट ऑफ इंडियन हिस्टरी क्यों इदू बाद अपने मुल्क दे विच मुस्लिम रूल स्टार्ट हो जाता है फिर आप पांच रियासत पढ़ते होंगे असलेब है खिलजी है तुगलक है सईद है लोधी है फिर आखिरी लोधी इब्राहिम है फिर उत्थे आ गया कौन बाबर टैं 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 फिर की होंगी है फस्ट बैटल ऑफ पानीपत इतने पूछ ही पाया वो इतने थर्ड बैटल पूछी है चल 1707 की होया अकबर औरंगजेब की मौत हुई है वेरी गुड याद है औरंगजेब का टाइम पीरियड पढ़ते होंगे आप 1658 तो लैके 1707 ये पॉइंट आप याद रखना है 1761 च मराठे ते अफगानियां दी बचो की हुई है थर्ड बैटल ऑफ पानीपत 1761 च जिहड़ी पहली बैटल ऑफ पानीपत है वह हुई है 1526 च दूजी बैटल ऑफ पानीपत है यह हुई है 1556 दे विच जिहड़ी पहली बैटल ऑफ पानीपत है यह हुई है बचो इब्राहिम लोधी ते बाबर दूजी तुम्हें पता ही है फिर अकबर एंड हेमू पर तुम मैं नाल ही पढ़ाया हुआ है भी अकबर का इतने ना ही है अकबर इतने सिर्फ 13 साल बची है 14 साल लगे हुआ अकबर तलवार जिड्डा आप है गद्दी ते बैठा दींदा नहीं ये सारे काम कर रहे किने किते है बैराम खान वो सारा बंदा पढ़िया हुआ आप सारे पॉइंट आप याद रखियो 1605 पता है अकबर की डैथ हुई है इतने बचो अपना आ गया 3 अकबर का राज कि होंगे बचो अकबर का राज चलता है 1556 तो लैके 1605 समझ गए सो कुल मिला के 1192 का की आऊगा सैकेंड बैटल ऑफ तराइन यदा आंसर 2 है कई बार ना पेपर च मान लो उलझ गए आह देखो किन्ने घंट ऑप्शन है आपू पता लग गया भी ए का 2 है आह तुम मान लो मौत भुल गए मौत तो उत्थे आपकी होने वाली हो जाती है पेपर च मान लो भुल गए उत्थे आपां भी किहड़ा कदों मरिया आह तां याद है भी ए का 2 है तो ए का 2 सिर्फ की च है सिर्फ सी दे विच है पर जवाब मिल गया बाकी बाद में जाए औरंगजेब वर्गे आपां की लेना यार कमाल कर दियो किन्ना सौखा सवाल बन गया सो ये सारे पॉइंट आपां रखणे हैं याद लो वी एक पासे आपां बच्चो लिखे है शहरां दे नाम दूजे पासे आपां लिखे है नदियां दे नाम किहड़ा शहर किहड़ी नदी ते है बताइए वाशिंगटन डीसी ये हैगा बच्चो अपना पोटोमैक पोटोमैक ये देखो दो शहर यूएस दे बड़े ज्यादा कीमती है
ਗਰੀਬੜੇ ਸ਼ਹਿਰ ਹੈ, ਨੰਗ ਜੇ ਸ਼ਹਿਰ ਹੈ ਇਹ। ਇੱਕ ਆਪਣਾ ਹੈਗਾ ਨਿਊਯਾਰਕ, ਨਿਊਯਾਰਕ ਵਿੱਚੋਂ ਕਿਹੜੀ ਰਿਵਰ 'ਤੇ ਹੈ? ਨਿਊਯਾਰਕ ਆਪਣਾ ਹੈਗਾ ਹਡਸਨ ਰਿਵਰ 'ਤੇ, ਪਿੱਛੇ ਬਹੁਤ ਵਾਰੀ ਮੈਂ ਕਰਾ ਕੇ ਆਏ ਹਾਂ। ਬਰਲਿਨ ਆ ਗਿਆ ਫਿਰ ਟੈਣ ਟੈਂ, ਆਹ ਬੜੇ ਉਲਝਾਉਣਗੇ ਤੁਹਾਨੂੰ ਸਿਆਉਣਾ, ਨਾ ਹੀ ਬੜੇ ਉਲਝਵੇਂ ਹੈ। ਰਿਵਰ ਸੀਨ, ਰਿਵਰ ਸਪਰੀ, ਫਿਰ ਮੈਂ ਇੱਕ ਹੋਰ ਲਿਖਾ ਦਿੰਦਾ, ਉਹ ਹੈਗੀ ਆਪਣੀ ਰਿਵਰ, ਹੁਣ ਮੈਨੂੰ ਕੀ ਬੋਲਾਂ ਸੀ ਨਹੀਂ, ਕਿਉਂਕਿ ਆਹ ਸਿਆਉਣਾ ਤਾਂ ਇਹ ਸਵਾਲ ਜਿਹੜੇ ਪੇਪਰ ਜਿਹੜੇ ਸਿਆਉਣ ਦੇ ਹੇਠ ਦੇਣਗੇ, ਆਹ ਸਿਆਉਣ ਹੈ, ਸਪਰੀ ਹੈ, ਸੀਨੀ ਹੈ। ਸੋ ਜਿਹੜਾ ਬਰਲਿਨ ਆ ਵਿੱਚੋਂ, ਬਰਲਿਨ ਤਾਂ ਹੈਗਾ ਸਪਰੀ ਰਿਵਰ 'ਤੇ, ਜਿਹੜਾ ਆਪਣਾ ਪੈਰਿਸ ਹੈ, ਪੈਰਿਸ ਹੈਗਾ ਸੀਨ ਰਿਵਰ 'ਤੇ, ਅਤੇ ਜਿਹੜਾ ਆਪਣਾ ਆਹ ਸੀਨੀ ਹੈ, ਇਹ ਤਾਂ ਆਪਣਾ ਸ਼ਹਿਰ ਉਹੀ ਹੈ ਜਿੱਥੇ ਹੈੱਡਕੁਆਰਟਰ ਆਪਣਾ ਨਾਟੋ ਦਾ ਹੈ, ਨਾਟੋ ਦਾ ਬ੍ਰਸਲਸ ਬੈਲਜੀਅਮ ਦਾ ਸ਼ਹਿਰ ਹੈ ਬੱਚੋ, ਅਤੇ ਮੈਡਰਿਡ ਜਿੱਥੇ ਆਪਾਂ ਵਰਲਡ ਟੂਰਿਜ਼ਮ ਔਰਗਨਾਈਜੇਸ਼ਨ ਲਿਖੀ ਸੀ, ਮੈਡਰਿਡ ਆਪਣਾ ਆ ਗਿਆ ਸਪੇਨ, ਆਪਣਾ ਰਿਵਰ ਮੈਂਜਰੈਂਸ, ਮਾਈ ਗਾਡ। 4-3-2-1-4-3-2-1-4-3-2-1-4-3-2-1 ਆਂਸਰ ਬੱਚੋ ਆਪਣਾ ਆ ਗਿਆ ਡੀ। ਹੋਰ ਵੀ ਨਾਲ ਸਾਰੇ ਰੀਕਾਲ ਕਰੋ ਜਿਹਨੇ ਸਾਨੂੰ ਲਿਖਾਉਣਾ ਹੁਣ ਆਮ ਤੌਰ 'ਤੇ, ਜੇ ਫੋਰ ਐਗਜ਼ਾਮਪਲ ਲੰਡਨ ਦਾ ਬਾਹਲਾ ਪੁੱਛਦੇ ਹੈ ਵੀ ਲੰਡਨ ਕਿਹੜੀ ਰਿਵਰ 'ਤੇ ਹੈ, ਤਾਂ ਆਪਾਂ ਟਿੱਕ ਲਾਵਾਂਗੇ ਬੱਚੋ ਥੇਮਸ ਨਦੀ 'ਤੇ ਹੈ। ਕਿਹੜੀ 'ਤੇ ਹੈ? ਥੇਮਸ। ਆਹ ਤਾਂ ਫਿਰ ਧਮਾਕੇਦਾਰ ਹੀ ਹੈ ਸੁੱਖ ਨਾਲ, ਯਾਰਾ ਉਹ ਦਿਲਦਾਰਾ। ਮੈਲਬੋਰਨ, ਮੈਲਬੋਰਨ ਸ਼ਹਿਰ ਪੁੱਛਣਗੇ ਕਿਹੜੀ ਨਦੀ 'ਤੇ ਹੈ, ਟਿੱਕ ਲਾਵਾਂਗੇ ਯਾਰਾ। ਅਗਲੀ ਰਿਵਰ ਉਦੋਂ ਵੀ ਧਮਾਕੇਦਾਰ ਹੈ, ਡਾਰਲਿੰਗ। ਡਾਰਲਿੰਗ ਰਿਵਰ 'ਤੇ ਕਿਹੜਾ ਸ਼ਹਿਰ ਹੈ ਬੱਚੋ? ਸਿਡਨੀ। ਵੈਰੀ ਗੁੱਡ। ਇੱਕ ਫਿਰ ਚੱਕਮਾ ਸ਼ਹਿਰ ਵੀ ਲਿਖਾਉਣ ਜਾ ਰਿਹਾ ਹੈ, ਤੁਹਾਨੂੰ ਮੈਂ ਸਿੰਧੂ ਘਾਟੀ ਵੇਲੇ ਵੀ ਪੜ੍ਹਾਉਣਾ ਹੁੰਦਾ, ਇੰਡਸ ਵੈਲੀ ਸਿਵਿਲਾਈਜੇਸ਼ਨ ਦੇ ਟਾਈਮ ਆਪਾਂ ਲਿਖਿਆ ਹੋਇਆ ਬੱਚੋ। ਤਿਗਰੀਸ, ਅਤੇ ਤਿਗਰੀਸ ਦੇ ਵਿੱਚੋਂ ਕਿਹੜਾ ਸ਼ਹਿਰ ਹੈ? ਬਗਦਾਦ। ਅਤੇ ਹੋਰ ਵੀ ਬਹੁਤ ਸਾਰੇ ਸ਼ਹਿਰ ਆਪਾਂ ਲਿਖੇ ਹੋਏ ਹੈ, ਬਟ ਇਹਦਾ ਸਹੀ ਜਵਾਬ ਆਪਾਂ ਨੂੰ ਮਿਲ ਚੁੱਕਿਆ। ਆਹ ਤਿੰਨੇ ਸਿਆਉਣਾ ਦੇ ਵਿੱਚ ਉਲਝਾਉਣਾ ਯਾਦ ਰੱਖ ਲਿਓ, ਇਸ ਸਵਾਲ ਦਾ ਮੇਨ ਓਬਜੈਕਟਿਵ ਅਸਲ 'ਚ ਆਹ ਤਿੰਨ ਦੱਸਣੇ ਸੀਗੇ ਬਸ, ਬਾਕੀ ਨਾਲ ਧੱਕੇ ਨਾਲ ਦੱਸੇਗੇ ਬਸ, ਐਂ ਸਮਝ ਲਓ। ਠੀਕ ਹੈ, ਚਲੋ ਵੀ ਅਗਲਾ ਪੁਆਇੰਟ, ਕਹਿੰਦੇ ਖਾਨਕਾ ਕੀ ਹੈ? ਹੁਣ ਇਹ ਸਵਾਲ ਤੁਹਾਡੇ ਵਾਸਤੇ ਜਮਈ ਬੱਚਿਆਂ ਵਾਲਾ ਸਵਾਲ ਹੈ, ਇਹ ਸੂਫੀ ਸੰਤਾਂ ਦੇ ਨਾਲ ਸੰਬੰਧ ਰੱਖਦਾ ਹੈ, ਖਾਨਕਾ, ਦਰਗਾਹ, ਬਲੀ, ਸਾਰਾ ਕੁਛ, ਪੀਰ ਕੀ ਹੁੰਦਾ, ਮੁਰਸ਼ਦ ਕੀ ਹੁੰਦਾ, ਆਪਾਂ ਸੂਫੀ ਆਰਡਰ ਜਿਹਨੂੰ ਆਪਾਂ ਸਿਲਸਿਲਾਸ ਕਹਿੰਦੇ ਹਾਂ, ਉਹ ਚਾਰ ਮੇਜਰ ਹੈ, ਸੁਹਾਰਾ, ਵਰਦੀ, ਕਾਦਰੀ, ਨਕਸ਼ਬੰਦੀ, ਚਿਸ਼ਤੀ ਆਰਡਰ, ਚਿਸ਼ਤੀਆਂ ਦਾ ਫਾਊਂਡਰ ਕੌਣ ਹੈ? ਅੱਬੂ ਇਸ਼ਾਕ ਸ਼ਾਮੀ, ਫਿਰ ਮੁਆਇਨੁਦੀਨ ਚਿਸ਼ਤੀ ਆਪਣੇ ਦੇਸ਼ 'ਚ ਲਿਆ ਆ, ਯਾਰ ਸਾਰਾ ਕੁਛ ਹੀ ਕਰੀ ਬੈਠੇ ਹੈ। ਜੇ ਹਜੇ ਵੀ ਤੁਹਾਨੂੰ ਇਸ ਸਵਾਲ 'ਚ ਡਾਊਟ ਹੈ ਤਾਂ ਬਹੁਤ ਸਖ਼ਤ ਮਿਹਨਤ ਦੀ ਲੋੜ ਹੈ, ਹੋਰ ਮੈਂ ਤੁਹਾਨੂੰ ਕੁਛ ਨਹੀਂ ਕਹਿ ਸਕਦਾ ਬੱਚੋ। ਤਾਂ ਸੂਫੀ ਸਥਾਨ ਹੈ ਜਿੱਥੇ ਆਪਣੇ ਸੂਫੀ ਸੰਤ ਜਿਉਂਦੇ ਜੀ ਆਪਦੇ ਭਗਤਾਂ ਦੇ ਨਾਲ ਰਹਿੰਦੇ ਹੈ, ਉਹਨੂੰ ਬੋਲਦੇ ਹਾਂ ਆਪਾਂ ਖਾਨਕਾ। ਅਤੇ ਜਦੋਂ ਸੂਫੀ ਸੰਤੀ ਵਿੱਚੋਂ ਡੈਥ ਹੋ ਜੇ, ਮੌਤ ਹੋ ਜੇ, ਤਾਂ ਉੱਥੇ ਕੀ ਬਣ ਜਾਂਦੀ ਹੈ? ਦਰਗਾਹ। ਇਹੀ ਖਾਨਕਾ ਅਤੇ ਦਰਗਾਹ ਦੇ ਵਿੱਚ ਫਰਕ ਹੁੰਦਾ। ਸੋ ਮੈਂ ਦਰਗਾਹਾਂ ਪੜ੍ਹਾਈਆਂ ਵੀ ਸੀਗੀਆਂ, ਖਵਾਜ਼ਾ ਮੁਇਨੁਦੀਨ ਚਿਸ਼ਤੀ, ਜਿਹਨੇ ਦਰਗਾਹ ਆਪਣੇ ਅਜਮੇਰ ਦੇ ਵਿੱਚ ਹੈ, ਦੁਨੀਆਂ ਭਰ ਦੇ ਲੋਕ ਉੱਥੇ ਇੱਕ ਵਾਰੀ ਵਿਜ਼ਿਟ ਜ਼ਰੂਰ ਕਰਦੇ ਹੈ, ਹਰ ਧਰਮ ਦਾ ਬੰਦਾ ਇੱਕ ਵਾਰੀ ਜ਼ਰੂਰ ਜਾਂਦਾ। ਇੱਕ ਆਪਾਂ ਸਲੀਮ ਚਿਸ਼ਤੀ ਦਰਗਾਹ ਪੜ੍ਹੀ ਸੀ ਫਤਿਹਪੁਰ ਸਿਕਰੀ, ਉਹ ਆਪਣੇ ਅਕਬਰ ਨੇ ਬਣਾਈ ਹੋਈ ਹੈ। ਇਹ ਸਾਰੇ ਪੁਆਇੰਟ ਸੋ ਈਜੀ ਹੈ, ਹੁਣ ਲੱਗਦਾ ਨਹੀਂ ਵੀ ਇਹ ਸਵਾਲ ਮੈਨੂੰ ਐਕਸਪਲੇਨ ਕਰਨਾ ਚਾਹੀਦਾ। ਆਲਰੇਡੀ ਪਿੱਛੇ ਆਪਾਂ ਘੰਟੇ 'ਚ ਸਾਰਾ ਕੁਛ ਕੀਤਾ ਹੈ, ਘੰਟੇ ਦੀ ਕਲਾਸ ਵਿੱਚ, ਇਹ ਪੰਜਾਬ GK ਦੇ ਫੋਲਡਰ 'ਚ ਹੁੰਦਾ। ਬਹੁਤ ਬੱਚੇ ਨੂੰ ਮੈਨੂੰ ਪਤਾ ਮੈਸੇਜ ਕਰਨਾ ਸੀ ਜੀ ਕਿਹੜੀ ਕਲਾਸ ਹੈ, ਕੰਟੈਂਟ ਹਮੇਸ਼ਾ ਪ੍ਰੋਪਰ ਸੀਕੁਐਂਸ ਦੇਖੀ ਦਾ ਹੁੰਦਾ, ਕਦੇ ਵੀ ਕਲਾਸ ਕੋਈ ਵਿੱਚੋਂ ਨਹੀਂ ਲਾਉਣੀ, ਚਾਹੇ ਪੋਲਿਟੀ ਹੈ, ਚਾਹੇ ਮਾਡਰਨ ਹੈ, ਚਾਹੇ ਸਪੋਰਟਸ ਹੈ, ਚਾਹੇ ਸਟੈਟਿਕ, ਕੁਛ ਮਰਜ਼ੀ ਹੈ, ਹਰ ਚੀਜ਼ ਕਿਤੇ ਨਾ ਕਿਤੇ ਮੈਂ ਕੋਈ ਨਾ ਕੋਈ ਰਿਲੇਸ਼ਨ ਪੱਕਾ ਬਣਾਉਣਾ ਹੁੰਦਾ। ਸਿਮਿਟਰੀ 'ਚ ਕਲਾਸ ਲਾਓ ਹਮੇਸ਼ਾ। ਚਲੋ ਵੀ, ਕਹਿੰਦੇ ਪਹਿਲਾ ਚੇਅਰਮੈਨ ਕੌਣ ਹੈ ਫਸਟ ਲਾਅ ਕਮਿਸ਼ਨ ਦਾ? ਇਹ ਇਹੋ ਜਿਹਾ ਕਮਿਸ਼ਨ ਆ ਵਿਚਾਰਾ ਜਿਹੜਾ ਸਭ ਤੋਂ ਘੱਟ ਸੁਣਿਆ ਹੁੰਦਾ, ਇਨਫੈਕਟ ਸਭ ਤੋਂ ਘੱਟ ਪੜ੍ਹਾਇਆ ਵੀ ਇਹੀ ਜਾਂਦਾ ਯਾਰ। ਉਹ ਫਾਈਨਾਂਸ ਕਮਿਸ਼ਨ, ਇਲੈਕਸ਼ਨ ਕਮਿਸ਼ਨ ਆਫ ਇੰਡੀਆ, ਉਹ ਜਿਹੇ ਕਮਿਸ਼ਨ ਤੱਕ ਘਸਾਏ ਪਏ ਹੈ। ਆਹ ਦੱਸੋ ਮੈਨੂੰ ਪਹਿਲਾ ਲਾਅ ਕਮਿਸ਼ਨ, ਹੋਰ ਦੇਖੋ ਆਫਟਰ ਇੰਡੀਪੈਂਡੈਂਸ ਪੁੱਛਿਆ ਆਪਾਂ ਨੂੰ, ਆਫਟਰ ਇੰਡੀਪੈਂਡੈਂਸ, ਇਹ ਉਦੋਂ ਵੀ ਘੈਂਟ ਗੱਲ ਹੋ ਗਈ, ਬਿਕੋਜ਼ ਅਦਰਵਾਈਜ਼, ਚਲੋ ਮੈਂ ਬੜਾ ਤੁਹਾਨੂੰ ਮਾੜਾ ਜਿਹਾ ਬੈਕਗਰਾਊਂਡ ਦੱਸਣ ਜਾ ਰਿਹਾ, ਜਿਹੜਾ ਅਦਰਵਾਈਜ਼ ਵਿੱਚੋਂ ਪਹਿਲਾ ਲਾਅ ਕਮਿਸ਼ਨ ਆਪਣੇ ਇੰਡੀਆ ਦਾ ਨਾ, ਇਹ ਬਣਿਆ ਸੀ ਚਾਰਟਰ ਐਕਟ 1833 ਦੇ ਤਹਿਤ। ਤੁਹਾਨੂੰ ਪਤਾ ਹੀ ਹੈ ਇੱਥੇ ਆਪਣੇ ਇੰਡੀਆ ਦੇ ਵਿੱਚ ਗੋਰਿਆਂ ਦਾ ਟੌਪ ਕਲਾਸ ਤਰੀਕੇ ਨਾਲ ਕਬਜ਼ਾ ਹੋ ਚੁੱਕਿਆ। ਇਹ ਉਹੀ ਐਕਟ ਹੈ ਜਿਹੜਾ ਆਪਾਂ ਲਾਰਡ ਵਿਲੀਅਮ ਬੈਂਟਿਕ ਦੇ ਟਾਈਮ ਪੜ੍ਹਦੇ ਹੁੰਦੇ ਹਾਂ, ਇਹ ਉਹੀ ਐਕਟ ਹੈ ਜਦੋਂ ਆਪਾਂ ਗਵਰਨਰ ਜਨਰਲ ਆਫ ਬੰਗਾਲ ਨੂੰ ਗਵਰਨਰ ਜਨਰਲ ਆਫ ਇੰਡੀਆ ਡਿਕਲੇਅਰ ਕਰਦੇ ਹਾਂ। ਤਾਂ ਕੁੱਲ ਮਿਲਾ ਕੇ ਇਸੇ ਲਾਅ ਕਮਿਸ਼ਨ, ਇਸੇ ਐਕਟ ਨੇ ਫਿਰ ਲਾਅ ਕਮਿਸ਼ਨ ਨੂੰ ਸਟੈਬਲਿਸ਼ ਕੀਤਾ ਬੱਚੋ, ਅਤੇ ਪਹਿਲਾ ਚੇਅਰਮੈਨ ਫਿਰ
इस लॉ कमीशन का कौन सी? आपां टिक लावांगे लॉर्ड मकॉले, लॉर्ड मकॉले, समझ गए? ये सारे कीमती पॉइंट आपां याद रखनी है। आफ्टर इंडिपेंडेंस कौन सी गया? बड़ा ध्यान तो इधरले पासे होगा ना, सारे बंदे पढ़े हुए है, क्या बात है, कल्ले जे एल कपूर नु छड़ के। वैसे मैं लॉ कमीशन आपके नॉलेज के लिए बहुत मैं डिटेल च पढ़े हुए है, बट मैं सुनू अलझाना चाहता नहीं गया। जो जे एल कपूर साहब है ये अपने दूजे तो वेंकट रमन, ये तीजी लॉ कमीशन के चेयरमैन भी यही है, चौथी लॉ कमीशन के चेयरमैन भी यही है। बट मैं सुनू रिकमेंड नहीं करता कि तुम यह पॉइंट लिखो, होर बहुत कुछ याद करने वाला। एम सी सैटल वर्ड आऊगा बचो, इतने आप गैस वर्क भी कर सकते सीए, बिकॉज एम सी सैटल वर्ड ही अपने मुल्क का पहला अटॉर्नी जनरल है। तो जे पूछा भी आफ्टर इंडिपेंडेंस पहला लॉ कमीशन कदों बने है, आप टिक लावे 1955 के बीच, क्या बात है। तो लेटेस्ट सब तो लास्ट कमीशन कि 21st लॉ कमीशन है बचो, 21st लॉ कमीशन। ए तुम की याद रखना है, ये चेयरमैन कौन सी? बी एस चौहान सी बचो। बट अनफॉर्चुनेटली मैं सू दस देना चाहना है भी एक कमीशन उदू बाद 2018 दे इन टर्म पूरी होगी रिटायरमेंट, 3 साल का लॉ कमीशन बैठता होंगे, 18 तो बाद सरकार ने लॉ कमीशन दोबारे रिकॉन्स्टिट्यूट किए ही नहीं। 18 की गल है जो ना टाइम पूरा होया, हम 2022 चली आती है। अब बी एन राव अपना उही है जो अपना सलाहकार से कॉन्स्टिट्यूशनल एडवाइजर है, फिर मुंशी साहब भी बहुत बारी पढ़े हुए है, ये सारे पॉइंट आप याद रखने हैं। सो ईजी, पहला लॉ कमीशन 1833, चेयरमैन लॉर्ड मकॉले, आफ्टर इंडिपेंडेंस एम सी सैटल वार्ड, यही पहला अटॉर्नी जनरल है 1955। ही अगला सवाल पेश कर जा रहे हैं आमिर खुसरो, क्या बात है भी, क्या बात है, बड़ा मैं फिर आखी इन्हें लिटरेचर हो गया, स्पोर्ट्स का क्वेश्चन हो गया, लिटरेचर मतलब फेमस बुक्स हो गई, फेमस परसनैलिटी है, वो बहुत वधिया तरीके कवर करवा दूंगा पेपर तक, निश्चिंत हो जाओ, ठीक है ना। आमिर खुसरो तुम्हें पता ही है जिन्होंने आप बच्चों की कहने हैं, इतनी लिख देना यार इन बच्चों, आप बोलते हैं पैरट ऑफ इंडिया, आप पैरट की पी तोते हर चढ़ गए, पैरट ऑफ इंडिया, पैरट ऑफ इंडिया, तो इन्हों ही बच्चों आप कहते हैं वॉइस ऑफ इंडिया, वॉइस ऑफ इंडिया। तो बाकी तुम्हें पता ही है सुखना फिर ताज़ा ताज़ा पढ़िया, ताज़ा ताज़ा इन्हों फादर कहा जाता है उर्दू लिटरेचर का, इन्होंने बच्चों तबला लिया, इन्होंने सितार लिया, इन्हों फादर ऑफ कवाली कहा जाता है, इन्ना फेमस सूफी संत है बच्चों कौन? आमिर खुसरो, जिहड़ा कि डाई हार्ड फैन सी बच्चों, किन्ना दा? निजामुद्दीन औलिया दा, तां जमा सही है बच्चों, मतलब आमिर खुसरो जी दे गुरु कौन हन? निजामुद्दीन औलिया। कुछ दिमाग में आया निजामुद्दीन औलिया दे गुरु कौन है? बाबा फरीद जी, फादर ऑफ पंजाबी लिटरेचर, पहले पंजाबी सूफी संत जो पिछे पढ़ के आए हैं, जिन्होंने नाम पिछे गंज ए शक्कर उसकी कहानी भी याद रखियो, ते नाल आपां नूं इह भी पता होना चाहिए कि निजामुद्दीन औलिया के गुरु कौन है? बाबा फरीद जी। बाबा फरीद जी के गुरु कौन है? कुतुबुद्दीन बख्तियार काकी, जिन्होंने नाम से कुतुब मीनार है, उन्होंने गुरु कौन है? ख्वाजा मोइनुद्दीन चिश्ती। ये सारी लैंडमेंट याद रखियो, किसी का भी गुरु आपां पेपर वाला पूछ सकता है, कोई ऐसे जो सवाल इतने मैं बनाया भी ही पूछा जाऊगा। ही वॉज द फाउंडर, अच्छा हाँ किताबों तो याद आ गया, एक बच्चे ने बड़ा घंट मैसेज किया यार, स्पैशल लिखा बच्चे ने, क्या बात, बड़ा मन खुश होया, वो कहिंदा सर जी मैं लास्ट ईयर तो पंजाब के पेपर दे रहे हैं, कहिंदा जदों भी कहिंदा कहिंदा पंजाब च लिटरेचर का क्वेश्चन आउंदा है, कहिंदा तुसीं दो क्लासां लाईआं जिहड़ी लिटरेचर ऑफ पंजाब ते, उहदे विच्चों ही सवाल बनिया पिआ, कल दे पेपर च उही बन गया, लहू दी लो पिंजर, वो सारे काम आपां जमा डिटो लिखे होए, तां कहिंदा लिटरेचर ते अपना चंगी कमांड हैगी है। सो ये बच्चो डिसाइपल है निजामुद्दीन, जमा सही है। फिर कहिंदे ही वॉज द फाउंडर ऑफ बोथ हिंदुस्तानी क्लासिकल म्यूजिक, कवा वो तो पता ही है यार, कवाली है, तबला हो गया, सितार हो गया, फादर ऑफ उर्दू लिटरेचर बोला जाता है किनको? आप टिक लाएंगे आमिर खुसरो जी को, वेरी गुड। ए बचो करैक्ट स्टेटमेंट कौन सी? हाई दोनों, वेरी गुड सी, बोथ वन एंड टू, बिना टूरनामेंटा तो सीरीज किवें टपा दूंगा, टूरनामेंट तो याद करने पैणगे, सारे पढ़े हुए है वधिया तरीके, फीफा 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 बहुत कुछ पढ़िया।
ਕਹਿੰਦੇ ਇਹਦੇ ਵਿੱਚੋਂ ਕਿਹੜਾ ਫੁੱਟਬਾਲ ਜਾਣੀ। ਬੜੇ ਸੌਖੇ ਆਪਸ਼ਨ ਹੈ, ਕ੍ਰਿਕਟ ਪ੍ਰੇਮੀ ਤਾਂ ਆਪਾਂ ਹੈਗੇ ਹੀ ਹੈ, ਤਾਂ ਤੁਸੀਂ ਛਾਂਟ ਲਿਆ ਹੋਊਗਾ ਬੱਚੋ, ਜਿਵੇਂ ਇਰਾਨੀ ਟਰਾਫੀ ਹੋ ਗਿਆ, ਦਿਓ ਧਰ ਟਰਾਫੀ ਹੋ ਗਿਆ, ਉਹ ਜੀਡੀ ਬਿਰਲਾ ਟਰਾਫੀ ਹੋ ਗਿਆ, ਸੈਯਦ ਮੁਸ਼ਤਾਕ ਅਲੀ ਟਰਾਫੀ ਹੋ ਗਈ, ਇਹ ਸਾਰੇ ਬੱਚੋ ਰਣਜੀ ਟਰਾਫੀ ਹੋ ਗਈ, ICC ਵਰਲਡ ਕੱਪ ਹੋ ਗਿਆ, ਏਸ਼ੀਆ ਕੱਪ ਹੋ ਕੇ ਹਟਿਆ, ਇਹ ਸਾਰੇ ਕਿਹਦੇ ਬੱਚੋ, ਆਹ ਸਾਰਾ ਡੱਬਾ ਆਪਣੇ ਭਾਈ ਕ੍ਰਿਕਟ ਦੇ ਨਾਲ ਸੰਬੰਧਿਤ ਹੈ, ਬੈਟ ਬੱਲੇ ਦੇ ਨਾਲ, ਅਤੇ ਬਾਕੀ ਸਾਰੇ ਟੂਰਨਾਮੈਂਟ ਕਿਹਦੇ ਹੈ, ਫੁੱਟਬਾਲ ਦੇ ਹੈ। ਜਿਵੇਂ ਗੋਪੀਨਾਥ ਬੋਰਦੋਲੋਈ ਦੇ ਨਾਮ 'ਤੇ ਹੈ, ਇਹ ਆਪਣੇ ਅਸਾਮ ਦੇ ਪਹਿਲੇ CM ਹੈ। ਬੰਡੋੜਕਰ ਟਰਾਫੀ ਹੈ, ਉਹ ਗੋਆ ਦੇ ਪਹਿਲੇ CM ਹੈ। ਸੁਬਰੋਤੋ ਕੱਪ ਹੈ, ਕਲਿੰਗਾ ਕੱਪ ਹੈ, ਸਾਰੇ ਕੱਪ ਬੱਚੋ ਯਾਦ ਕਰ ਲਿਓ, ਮਿਹਨਤ ਵਾਲੀ ਗੱਲ ਹੈ। ਆਪਾਂ ਲਾ ਲੀਗਾ ਦੀ ਗੱਲ ਵੀ ਕੀਤੀ ਹੈ, ਸਪੇਨ 'ਚ ਬੁੰਦਸ ਲੀਗਾ, ਇੰਗਲਿਸ਼ ਪ੍ਰੈਮੀਅਰ ਲੀਗ, ਉਹ ਵੀ ਸਾਰੇ ਯਾਦ ਕਰਨੇ ਪੈਣਗੇ, ਉਹ ਤਾਂ ਵਾਰ ਵਾਰ ਰਿਵੀਜ਼ਨ ਹੈ। ਡਿਊਰੈਂਡ ਕੱਪ ਦੀ ਖਾਸ ਗੱਲ ਦੱਸੋ ਕੀ ਹੈ, ਇੱਕ ਤਾਂ ਪਤਾ ਲੱਗ ਗਈ ਬੱਚੋ ਵੀ ਇਹ ਫੁੱਟਬਾਲ ਦੇ ਨਾਲ ਸੰਬੰਧਿਤ ਹੈ, ਅਤੇ ਫੁੱਟਬਾਲ ਦਾ ਸਭ ਤੋਂ ਓਲਡੈਸਟ ਹੈ। ਜਿਵੇਂ ਆਪਾਂ ਟੈਨਿਸ ਦਾ ਸਭ ਤੋਂ ਪੁਰਾਣਾ ਦੇਖਿਆ ਸੀ ਗ੍ਰੈਂਡ ਸਲੈਮ 'ਚ, ਕਿਹੜਾ? ਵਿੰਬਲਡਨ। ਵੈਰੀ ਗੁੱਡ। ਇਹ 1888 ਦੇ ਵਿੱਚ ਬੱਚੋ ਸਟਾਰਟ ਹੋਇਆ ਸੀ, ਕਿੱਥੇ ਹੋਇਆ ਸੀ? ਸ਼ਿਮਲਾ ਦੇ ਵਿੱਚ। ਇਹ ਪੁਆਇੰਟ ਆਪਾਂ ਰੱਖਣੇ ਹਨ ਯਾਦ। ਵੈਰੀ ਗੁੱਡ। ਚਲੋ ਵੀ ਚੂਹੇ ਦੇ ਖੁੱਡ, ਇਹਦੇ ਨਾਲ ਹੀ ਕੁਐਸਚਨ ਨੰਬਰ 10th, ਪੋਲਿਟੀ ਬਿਨਾਂ ਵੀ ਆਪਣਾ ਸੈਸ਼ਨ ਪੂਰਾ ਕਰਨਾ ਗੁਨਾਹ ਵਾਲਾ ਕੰਮ ਹੈ, ਬਿਕੋਜ਼ ਪੋਲਿਟੀ ਬਹੁਤ ਸਕੋਰਿੰਗ ਹੁੰਦੀ ਹੈ, ਬਹੁਤ ਜ਼ਿਆਦਾ ਸਕੋਰਿੰਗ ਹੈ। ਕਹਿੰਦੇ ਵਿਦ ਰਿਸਪੈਕਟ ਟੂ ਆਰਟੀਕਲ ਨੰਬਰ 371A, ਯਾਦ ਹੈ ਆਪਾਂ ਪਾਰਟ ਨੰਬਰ ਪੜ੍ਹਦੇ ਹੁੰਦੇ ਹਾਂ, ਬੀ 'ਚ ਆਪਣਾ ਹੈਗਾ ਅਮੈਂਡਮੈਂਟ, ਫਿਰ ਉਦੋਂ ਆਪਣਾ ਪਾਰਟ ਨੰਬਰ ਆ ਗਿਆ 21, ਕਿੰਨੇ ਆਰਟੀਕਲ ਹੈ, 369 ਤੋਂ ਲੈ ਕੇ 392। ਇਹਦੇ ਨਾਂ ਵਿੱਚੋਂ ਕੀ ਹੁੰਦਾ ਹੈ? ਟੈਂਪਰੇਰੀ, ਕੌਮਾ, ਟਰਾਂਜੀਸ਼ਨਲ ਐਂਡ ਸਪੈਸ਼ਲ ਪ੍ਰੋਵੀਜ਼ਨਸ। ਆਪਾਂ ਇਹ ਸਟੇਟਾਂ ਇਹਦੇ ਵਿੱਚ ਆਪਾਂ ਵਿੱਚੋਂ ਟੈਂਪਰੇਰੀ, ਟਰਾਂਜੀਸ਼ਨਲ ਅਤੇ ਸਪੈਸ਼ਲ ਪ੍ਰੋਵੀਜ਼ਨ ਦਿੰਦੇ ਹਾਂ ਸਟੇਟਾਂ ਦੇ ਲਈ। ਉਹ ਪੁੱਛਿਆ ਜਿਵੇਂ ਆਪਣਾ ਹੈ ਨਹੀਂ ਸੀ 370 ਜੰਮੂ ਐਂਡ ਕਸ਼ਮੀਰ ਦੇ ਲਈ, ਜਿਹੜਾ ਸਰਕਾਰ ਨੇ ਕੀ ਕਰਤਾ? ਖਤਮ। ਕਿਉਂ ਖਤਮ ਕਰਤਾ? ਨਾਮ ਦੇਖੋ ਕੀ ਇਹ ਸਰਕਾਰ ਕਰ ਸਕਦੀ ਹੈ, ਬਿਕੋਜ਼ ਨਾਮ ਹੀ ਟੈਂਪਰੇਰੀ ਹੈ, ਸਰਕਾਰ ਕਦੋਂ ਵੀ ਸਪੈਸ਼ਲ ਸਟੇਟਸ ਖੋ ਸਕਦੀ ਹੈ। ਸੋ 371 ਇਹ ਵਿੱਚੋਂ ਕੀ ਹੈ? ਨਾਗਾਲੈਂਡ। 371B ਕੀ ਹੈ? ਅਸਾਮ ਵਾਸਤੇ ਹੈ। 371C ਕੀ ਹੈ? ਮਣੀਪੁਰ ਵਾਸਤੇ ਹੈ। 371D ਵਿੱਚੋਂ ਆਂਧਰਾ ਪ੍ਰਦੇਸ਼ ਵਾਸਤੇ ਹੈ। ਬਟ ਮੈਂ ਤੁਹਾਨੂੰ ਚਾਹੁੰਦਾ ਨਹੀਂ ਵੀ ਤੁਸੀਂ ਇੰਨਾ ਉਲਝੋ, ਗੱਲ ਕਰਨਾ ਕਿ ਮੇਰਾ ਫੇਵਰੇਟ ਕਰ ਲਓ। 371 ਸਮਝ ਗਏ ਮੈਂ ਕੀ ਕਹਿਣਾ ਚਾਹੁੰਦਾ? ਆਈ ਗੋਆ, ਬਸ ਯਾਦ ਕਰ ਲਿਓ, ਇਹ 371 ਵਿੱਚ ਆਪਣਾ ਆਈ ਹੈ, ਠੀਕ ਹੈ ਨਾ। ਚਲੋ ਫਿਰ 371A ਨਾਗਾਲੈਂਡ ਹੈ, 371B ਅਸਾਮ ਹੈ, ਸੀ ਮਣੀਪੁਰ ਹੈ, ਡੀ ਆਂਧਰਾ ਪ੍ਰਦੇਸ਼ ਹੈ, ਐਫ 'ਤੇ ਫਿਰ ਆਪਣਾ ਸਿੱਕਿਮ ਹੈ, ਜੀ 'ਤੇ ਮਿਜ਼ੋਰਮ ਹੈ, ਗਾਹਾਂ ਚੱਲੀ ਜਾਂਦੇ ਹੈ, ਫਿਰ ਗਾਹਾਂ ਚੱਲੀ ਜਾਂਦੀ। ਬਟ ਮੇਕ ਸ਼ੋਰ ਵੀ ਇੰਨਾ ਨਾ ਪੜ੍ਹਿਓ, ਬਸ 371D ਤੱਕ ਸਹੀ ਹੈ, ਇੱਥੋਂ ਤੱਕ ਪੇਪਰ ਵਾਲਾ ਜਾਇਜ਼ ਹੈ। ਬਟ ਆਹ ਪੇਪਰ ਦੇ ਸਵਾਲ ਹੈ, ਇਹ ਕੋਈ ਸਵਾਲ ਮੈਂ ਬਹਿ ਕੇ ਨਹੀਂ ਬਣਾਇਆ, ਇਹ ਮੈਂ ਤੁਹਾਨੂੰ ਕਹਾਂ ਮੈਂ ਸਵਾਲ ਬੈਠਾ ਬਣਾਈ ਜਾਂਦਾ ਜੀ। ਇਹ ਸਵਾਲ ਰੈਡੀਮੇਡ ਹੀ ਚੱਕਣੇ ਪੈਂਦੇ ਹੁੰਦੇ ਹੈ, ਜਿਹੜੇ ਕਿ ਹਾਈਲੀ ਆਪਾਂ ਕਹਿ ਦਈਏ ਵੀ ਐਕਸਪੈਕਟਡ ਕੁਸਚਨ ਹੈ, ਵੀ ਆਉਣ ਵਾਲੇ ਪੇਪਰਾਂ 'ਚ ਆ ਸਕਦੇ ਹੈ। ਅਤੇ ਜ਼ਰੂਰ ਜ਼ਰੂਰ ਦੱਸਣਾ ਬੱਚੋ ਕਮੈਂਟ ਕਰਕੇ, ਜਿਹੜਾ ਕਿ ਮਤਲਬ ਬੂਸਟ ਅਪ ਰੱਖਣਾ ਤੁਸੀਂ ਮੈਨੂੰ, ਇਹ ਤੁਹਾਡੇ ਕਮੈਂਟ ਹੁਣ ਮੈਟਰ ਕਰਨਗੇ ਵੀ ਇਸ ਹਫ਼ਤੇ ਸੁਪਰ ਡੁਪਰ ਦੀਆਂ ਕਿੰਨੀਆਂ ਕਲਾਸਾਂ ਚਾਹੀਦੀਆਂ। ਟੈਂ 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 ਲਓ ਹੁਣ ਦੱਸੋ ਕਮੈਂਟ ਕਰਕੇ ਵੀ ਇਸ ਸੀਰੀਜ਼ ਕਿਵੇਂ ਲੱਗ ਰਹੀ ਹੈ, ਅਤੇ ਇਸ ਹਫ਼ਤੇ ਫਿਰ ਕਲਾਸਾਂ 3 ਕੁ ਬਹੁਤ ਹੈ ਕਿ 4 ਕਿ 5, ਠੀਕ ਹੈ। ਚਲੋ ਠੀਕ ਹੈ ਫਿਰ, ਗੁੱਡ ਨਾਈਟ ਬੱਚੋ, ਸਵੀਟ ਡ੍ਰੀਮਸ, ਟੇਕ ਕੇਅਰ, ਵਧੀਆ ਆਪਦੀ ਮਿਹਨਤ ਜਾਰੀ ਰੱਖੋ, ਠੀਕ ਹੈ ਨਾ। ਮਿਲਦੇ ਹਾਂ ਫਿਰ ਆਪਾਂ ਨੈਕਸਟ ਕਲਾਸ 'ਚ।